साढ़े मत्थे का चन्न आ पंजाब पंजाब का पंजाब यूनिवर्सिटी कोई भी इहदे वल तत्ती निगाह नाल देखूगा तो असी ये तुहाडे नाल सारे वादा करते हैं। नौजवान साथियों तुहाडे तो मूहरे खड़े होवांगे तो आपदे चेका बना के रखियो बहुत तोड़न की कोशिश करेंगे अगे तुसी लगना तो मगर तुहानू असी हर एक तरह की जिहड़ी भी चीज़ की तुहानू मदद की जरूरत आ असी सारे तुहाडे नाल खड़े हाँ। मैं ये अथॉरिटी नूं कहना चाहुंदा तो केंद्र सरकार नूं कहना चाहुंदा तो पहला मैनू लगता किसी ना किसी जो पंजाब का अपना एजीटेशन सी ना वो राही ही यह सारा गुस्सा कढ़िया जा रहा जिहड़ा साडे पंजाब तो गुस्सा जिहड़ा ये अज केंद्रीकरण की गल करी गई है। भाजी प्रगट भाजी 36 बंदे नॉमीनेट करे हुए ने सैनेट के 36 बीजेपी के ने एक भी बंदा बाहर तो नहीं है। एग्जामीनेशन फीस की 400 रुपया तो बिना सिंडीकेट सैनेट तो परमिशन ले बिना हूँ फीस बढ़ाती। नौजवानों को मैं कहना चाहना स्टूडेंट को ये जिहड़ियां फीसां ने ना जे पहला पथराव होया सी तुहानूं सारयां नूं पता होना एक जदों फीसां वधियां सी 2017 तुसीं डट के लड़े हो पर वो मुद्दा भी आपां ने सारा सैनेट दे राही ही जिहड़ा मसले दा हल करिया सी। रातों रात इस चीज़ तो डरते हुए उन्होंने साडी परमिशन कैंसल करी वो हॉल बंद करिया गया। दूसरी गल ये फिर आ गैसट हाउस दे विच असीं ने सोचिया नौजवानों ने भी असीं जिहड़ा सारा ये प्रोग्राम ये गैसट हाउस दे विच रखांगे तुसीं बिलीव नहीं करना उहदे गेट नूं लॉक लाता वह बंद करता फिर मजबूरी च ये नौजवानों ने गिंजा दे विच जिहड़ा तुहाडे सारयां दा उत्थे इकट्ठ नूं जिहड़ा तुहाडे तो प्रैस कॉन्फ्रेंस करवाउणी सी इस करके ते मैं एक गल कहनी चाहुंदा साडे कोले MLA साहिबान पहुंचे ने सारियां पार्टियां दा मैं धन्नवाद करना चाहुंदा ते एक सर इन्हां दी मंग आ कि विधान सभा दे विच वी इक मता लिआंदा जावे इस चीज़ दे उत्ते। प्रगट भाजी ये सारे नौजवानों की सैनेट मैंबर साहबाना की मंग आ भी आप एक विधानसभा विधानसभा के भी यदा जोड़ा मता लिया जाए तो ये तुम जिमें भी लीड करोगे सर सानू दस दौ तो उस तो बाद जो भी सारिया पार्टियां ने दो तीन तीन नुमाइंदे जेडे साडे नाल ये नौजवानों के नाल लीड करे वैसे मैं लगता कुछ नाम तो अज ऑफिशियल डिक्लेयर कर ही दते तो साढ़े बहुत ही इंटलैक्चुअल जेड़े बंदे ने उन्होंने अज बहुत वधिया हमीर साहब नाल भी गल हुई सारे ने कहा कि असी बतौर एक अज शाम भी ये उपर जो एक आपका प्रोग्राम कर रहे हैं तो नागरा भाजी इतने साडे प्रधान रहे ने प्रगट भाजी खड़े ने किकी भाजी खड़े ने खहरा साहब खड़े ने अकाली दल के साडे चीमा साहब बैठे ने साडे प्रधान जी बैठे ने यूथ दे सोई दे मैं एक बेनती करनी चाहना सारियां नूं जिन्नियां भी जथेबंदियां कल्ली सिवाए AVVP तो सारिया जथेबंदियां इस धरने के शमूलीयत करिया होया ये मैं तुहानू मुबारकबाद दिना नौजवान साथियों कि तुसीं आपदे हक्कां दे लई जिहड़ा ये जिहड़ा एका करिया ना जदों तुहाडा एका हो गया तो अज उहदा ही सिट्टा भी अज असीं पोलीटिकल जिहड़े बंदे भी आ उह भी सारिया जिहड़ियां आपदे वखरेवे सीगे उह यूनिवर्सिटी दे गेट तो बाहर छड्डे आए आ ते अगे तुहाडे नाल लग के तुहाडे पिछे लग के जिहड़ा एजीटेशन लड़ांगे ते आउण वाली मैनूं लगदा 12 तरीक नूं जिहड़ा आपां प्लैनिंग कर रहे सी कल वह सारी जो भी 12 तरीक तो पहला पहला जे मैं इशमीत तुसीं गल कर रहे सी कल कि आपां उहदे ते भी आपां अज थोड़ा जिहा विचार कर लईए ते मैं हैरान हाँ भी अज 19 दिन हो चुके ने यह वाइस चांसलर दे गेट ने उहनां दे दफ्तर दे ते नौजवान दिन रात गद्दियां ते दरियां ते पैंदे ने ते अज तक एक भी अथॉरिटी ਨੂੰ ਇਹ ਮੈਨੂੰ ਤਾਂ ਜਾਗ ਹੀ ਨਹੀਂ ਆਈ ਵੀ ਅਸੀਂ ਇਹ ਸਟੂਡੈਂਟਾਂ ਤੋਂ ਘੱਟੋ ਘੱਟ ਪੁੱਛ ਹੀ ਲਈਏ ਵੀ ਤੁਸੀਂ ਤੁਹਾਨੂੰ ਦੁੱਖ ਕੀ ਆ ਅਤੇ ਤੁਸੀਂ ਕਿਹੜੇ ਮੁੱਦੇ 'ਤੇ ਆ ਕੇ ਜਿਹੜਾ ਇੱਥੇ ਬੈਠੇ ਹੋ ਇਹ ਦਰੀਆਂ ਨੇ ਬਹੁਤ ਲੀਡਰ ਬਣਾਏ ਨੇ ਮੈਂ ਇਹ ਅਥਾਰਟੀ ਨੂੰ ਕਹਿਣਾ ਚਾਹੁੰਦਾ ਅਤੇ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਅਤੇ ਪਹਿਲਾਂ ਮੈਨੂੰ ਲੱਗਦਾ ਕਿਸੇ ਨਾ ਕਿਸੇ ਜਿਹੜਾ ਪੰਜਾਬ ਦਾ ਆਪਣਾ ਐਜੀਟੇਸ਼ਨ ਸੀ ਨਾ ਉਹਦੇ ਰਾਹੀਂ ਹੀ ਇਹ ਸਾਰਾ ਗੁੱਸਾ ਕੱਢਿਆ ਜਾ ਰਿਹਾ ਜਿਹੜਾ ਸਾਡੇ ਪੰਜਾਬ ਤੋਂ ਗੁੱਸਾ ਜਿਹੜਾ ਇਹ ਅੱਜ ਕੇਂਦਰੀਕਰਨ ਦੀ ਗੱਲ ਕਰੀ ਗਿਆ ਭਾਜੀ ਪ੍ਰਗਟ ਭਾਜੀ 36 ਬੰਦੇ ਨੋਮੀਨੇਟ ਕਰੇ ਹੋਏ ਨੇ ਸੈਨੇਟ ਦੇ ਵਿੱਚ 36 BJP ਦੇ ਨੇ ਇੱਕ ਵੀ ਬੰਦਾ ਬਾਹਰ ਤਾਂ ਨਹੀਂ ਹੈਗਾ ਇੱਕ ਵੀ ਬੰਦਾ ਤੇ ਆ ਕੱਲ ਹੀ ਦੱਸ ਰਹੇ ਸੀ ਐਗਜ਼ਾਮੀਨੇਸ਼ਨ ਫੀਸ ਦੀ 400 ਰੁਪਈਆ ਤਾਂ ਬਿਨਾਂ ਸਿੰਡੀਕੇਟ ਸੈਨੇਟ ਤੋਂ ਪਰਮਿਸ਼ਨ ਲਏ ਬਿਨਾਂ ਹੁਣ ਫੀਸ ਵਧਾਤੀ ਤੇ ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ ਸਟੂਡੈਂਟ ਨੂੰ ਇਹ ਜਿਹੜੀਆਂ ਫੀਸਾਂ ਨੇ ਨਾ ਜੇ ਪਹਿਲਾਂ ਪਥਰਾ ਹੋਇਆ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਇੱਕ ਜਦੋਂ ਫੀਸਾਂ ਵਧੀਆਂ ਸੀ 2017 ਤੁਸੀਂ ਡਟ ਕੇ ਲੜੇ ਹੋ ਪਰ ਉਹ ਮੁੱਦਾ ਵੀ ਆਪਾਂ ਨੇ ਸਾਰਾ ਸੈਨੇਟ ਦੇ ਰਾਹੀਂ ਹੀ
ਜਿਹੜਾ ਮਸਲੇ ਦਾ ਹੱਲ ਕਰਿਆ ਸੀ ਕਿਉਂਕਿ ਸਟੂਡੈਂਟ ਬੋਡੀਜ਼ ਵੀ ਜਾ ਕੇ ਆਪਦੇ ਸੈਨੇਟ ਦੇ ਮੈਂਬਰ ਸਹਿਬਾਨ ਨਾਲ ਇਹ ਗੱਲ ਕਰਦੇ ਨੇ ਫਿਰ ਉਹ ਤੁਹਾਡੀ ਜਿਹੜੀ ਗੱਲ ਆ ਉਹ ਸਾਰੇ ਅਥਾਰਟੀ ਦੇ ਸਾਹਮਣੇ ਰੱਖਦੇ ਨੇ ਸੋ ਇਹ ਜਿਹੜਾ ਆਜ਼ਾਦੀ ਤੋਂ ਬਾਅਦ ਵਾਲਾ ਆਪਣਾ ਇੱਕ ਸਿਸਟਮ ਬਣਿਆ ਹੋਇਆ ਯੂਨੀਵਰਸਿਟੀ ਦਾ ਜਿਹੜਾ ਇਹ ਸਾਡੇ ਮੱਥੇ ਦਾ ਚੰਨ ਆ ਪੰਜਾਬ 'ਚ ਪੰਜਾਬ ਦਾ ਪੰਜਾਬ ਯੂਨੀਵਰਸਿਟੀ ਸੋ ਇਹਨੂੰ ਆਪਾਂ ਇਹਦੀ ਸ਼ਾਨ ਦੇ ਵਿੱਚ ਕੋਈ ਵੀ ਇਹਦੇ ਵੱਲ ਤੱਤੀ ਨਿਗਾਹ ਨਾਲ ਦੇਖੂਗਾ ਤਾਂ ਅਸੀਂ ਇਹ ਤੁਹਾਡੇ ਨਾਲ ਸਾਰੇ ਵਾਅਦਾ ਕਰਦੇ ਹਾਂ ਨੌਜਵਾਨ ਸਾਥੀਓ ਤੁਹਾਡੇ ਤੋਂ ਮੂਹਰੇ ਖੜੇ ਹੋਵਾਂਗੇ ਅਤੇ ਆਪਦੇ ਚੇਕਾ ਬਣਾ ਕੇ ਰੱਖਿਓ ਬਹੁਤ ਤੋੜਨ ਦੀ ਕੋਸ਼ਿਸ਼ ਕਰਨਗੇ ਅੱਗੇ ਤੁਸੀਂ ਲੱਗਣਾ ਅਤੇ ਮਗਰ ਤੁਹਾਨੂੰ ਅਸੀਂ ਹਰ ਇੱਕ ਤਰ੍ਹਾਂ ਦੀ ਜਿਹੜੀ ਵੀ ਚੀਜ਼ ਦੀ ਤੁਹਾਨੂੰ ਮਦਦ ਦੀ ਜ਼ਰੂਰਤ ਆ ਅਸੀਂ ਸਾਰੇ ਤੁਹਾਡੇ ਨਾਲ ਖੜੇ ਹਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹ ਰਾਤੋ ਰਾਤ ਇਸ ਚੀਜ਼ ਤੋਂ ਡਰਦੇ ਹੋਏ ਉਹਨਾਂ ਨੇ ਸਾਡੀ ਪਰਮਿਸ਼ਨ ਕੈਂਸਲ ਕਰੀ ਉਹ ਹਾਲ ਬੰਦ ਕਰਿਆ ਗਿਆ ਦੂਸਰੀ ਗੱਲ ਇਹ ਫਿਰ ਆਹ ਗੈਸਟ ਹਾਊਸ ਦੇ ਵਿੱਚ ਅਸੀਂ ਨੇ ਸੋਚਿਆ ਨੌਜਵਾਨਾਂ ਨੇ ਵੀ ਅਸੀਂ ਜਿਹੜਾ ਸਾਰਾ ਇਹ ਪ੍ਰੋਗਰਾਮ ਇਹ ਗੈਸਟ ਹਾਊਸ ਦੇ ਵਿੱਚ ਰੱਖਾਂਗੇ ਤੁਸੀਂ ਬਲੀਵ ਨਹੀਂ ਕਰਨਾ ਉਹਦੇ ਗੇਟ ਨੂੰ ਲੌਕ ਲਾਤਾ ਉਹ ਬੰਦ ਕਰਤਾ ਫਿਰ ਮਜਬੂਰੀ 'ਚ ਇਹ ਨੌਜਵਾਨਾਂ ਨੇ ਗਿੰਜ਼ਾ ਦੇ ਵਿੱਚ ਜਿਹੜਾ ਤੁਹਾਡੇ ਸਾਰਿਆਂ ਦਾ ਉੱਥੇ ਇਕੱਠ ਨੂੰ ਜਿਹੜਾ ਤੁਹਾਡੇ ਤੋਂ ਪ੍ਰੈਸ ਕਾਨਫਰੰਸ ਕਰਵਾਉਣੀ ਸੀ ਇਸ ਕਰਕੇ ਅਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਾਡੇ ਕੋਲ MLA ਸਾਹਿਬਾਨ ਪਹੁੰਚੇ ਨੇ ਸਾਰੀਆਂ ਪਾਰਟੀਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ ਅਤੇ ਇੱਕ ਸਰ ਇਹਨਾਂ ਦੀ ਮੰਗ ਆ ਕਿ ਵਿਧਾਨ ਸਭਾ ਦੇ ਵਿੱਚ ਵੀ ਇੱਕ ਮਤਾ ਲਿਆਂਦਾ ਜਾਵੇ ਇਸ ਚੀਜ਼ ਦੇ ਉੱਤੇ ਪ੍ਰਗਟ ਭਾਜੀ ਇਹ ਸਾਰੇ ਨੌਜਵਾਨਾਂ ਦੀ ਅਤੇ ਸੈਨੇਟ ਮੈਂਬਰ ਸਾਹਿਬਾਨਾਂ ਦੀ ਮੰਗ ਆ ਵੀ ਆਪਾਂ ਇੱਕ ਵਿਧਾਨ ਸਭਾ ਦੇ ਵਿੱਚ ਵੀ ਇਹਦਾ ਜਿਹੜਾ ਮਤਾ ਲਿਆਂਦਾ ਜਾਵੇ ਅਤੇ ਇਹ ਤੁਸੀਂ ਜਿਵੇਂ ਵੀ ਲੀਡ ਕਰੋਗੇ ਸਰ ਸਾਨੂੰ ਦੱਸ ਦਿਓ ਅਤੇ ਉਸ ਤੋਂ ਬਾਅਦ ਜੋ ਵੀ ਸਾਰੀਆਂ ਪਾਰਟੀਆਂ ਦੇ ਦੋ ਦੋ ਤਿੰਨ ਤਿੰਨ ਨੁਮਾਇੰਦੇ ਜਿਹੜੇ ਸਾਡੇ ਨਾਲ ਇਹ ਨੌਜਵਾਨਾਂ ਦੇ ਨਾਲ ਲੀਡ ਕਰਨਗੇ ਉਹ ਵੈਸੇ ਮੈਨੂੰ ਲੱਗਦਾ ਕੁਛ ਨਾਮ ਤਾਂ ਅੱਜ ਆਫੀਸ਼ੀਅਲ ਤੁਸੀਂ ਡਿਕਲੇਅਰ ਕਰ ਹੀ ਦਿੱਤੇ ਅਤੇ ਸਾਡੇ ਬਹੁਤ ਹੀ ਇੰਟਲੈਕਚੁਅਲ ਜਿਹੜੇ ਬੰਦੇ ਨੇ ਉਹਨਾਂ ਨੇ ਅੱਜ ਬਹੁਤ ਵਧੀਆ ਹਮੀਰ ਸਾਹਿਬ ਨਾਲ ਵੀ ਗੱਲ ਹੋਈ ਸਾਰਿਆਂ ਨੇ ਕਿਹਾ ਕਿ ਅਸੀਂ ਬਤੌਰ ਇੱਕ ਅੱਜ ਸ਼ਾਮ ਨੂੰ ਵੀ ਇਹਦੇ ਉੱਪਰ ਜਿਹੜਾ ਇੱਕ ਆਪਦਾ ਪ੍ਰੋਗਰਾਮ ਕਰ ਰਹੇ ਹਾਂ ਅਤੇ ਨਾਗਰਾ ਭਾਅ ਜੀ ਇੱਥੇ ਸਾਡੇ ਪ੍ਰਧਾਨ ਰਹੇ ਨੇ ਪ੍ਰਗਟ ਭਾਅ ਜੀ ਖੜ੍ਹੇ ਨੇ ਕਿੱਕੀ ਭਾਅ ਜੀ ਖੜ੍ਹੇ ਨੇ ਖਹਿਰਾ ਸਾਹਿਬ ਖੜ੍ਹੇ ਨੇ ਅਕਾਲੀ ਦਲ ਦੇ ਸਾਡੇ ਚੀਮਾ ਸਾਹਿਬ ਬੈਠੇ ਨੇ ਸਾਡੇ ਪ੍ਰਧਾਨ ਜੀ ਬੈਠੇ ਨੇ ਯੂਥ ਦੇ ਸੋਈ ਦੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਸਾਰਿਆਂ ਨੂੰ ਜਿੰਨੀਆਂ ਵੀ ਜਥੇਬੰਦੀਆਂ ਇਕੱਲੀ ਸਿਵਾਏ AVVP ਤੋਂ ਸਾਰੀਆਂ ਜਥੇਬੰਦੀਆਂ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਿਆ ਹੋਇਆ ਇਹਦੇ ਲਈ ਮੈਂ ਤੁਹਾਨੂੰ ਮੁਬਾਰਕਬਾਦ ਦਿੰਦਾ ਨੌਜਵਾਨ ਸਾਥੀਓ ਕਿ ਤੁਸੀਂ ਆਪਦੇ ਹੱਕਾਂ ਦੇ ਲਈ ਜਿਹੜਾ ਇਹ ਜਿਹੜਾ ਏਕਾ ਕਰਿਆ ਨਾ ਜਦੋਂ ਤੁਹਾਡਾ ਏਕਾ ਹੋ ਗਿਆ ਅਤੇ ਅੱਜ ਉਹਦਾ ਹੀ ਸਿੱਟਾ ਵੀ ਅੱਜ ਅਸੀਂ ਪੋਲੀਟੀਕਲ ਜਿਹੜੇ ਬੰਦੇ ਵੀ ਆ ਉਹ ਵੀ ਸਾਰੀਆਂ ਜਿਹੜੀਆਂ ਆਪਦੇ ਵਖਰੇਵੇਂ ਸੀਗੇ ਉਹ ਯੂਨੀਵਰਸਿਟੀ ਦੇ ਗੇਟ ਤੋਂ ਬਾਹਰ ਛੱਡੇ ਆਏ ਹਾਂ ਅਤੇ ਅੱਗੇ ਤੁਹਾਡੇ ਨਾਲ ਲੱਗ ਕੇ ਤੁਹਾਡੇ ਪਿੱਛੇ ਲੱਗ ਕੇ ਜਿਹੜਾ ਐਜੂਟੇਸ਼ਨ ਲੜਾਂਗੇ ਅਤੇ ਆਉਣ ਵਾਲੀ ਮੈਨੂੰ ਲੱਗਦਾ 12 ਤਰੀਕ ਨੂੰ ਜਿਹੜਾ ਆਪਾਂ ਪਲੈਨਿੰਗ ਕਰ ਰਹੇ ਸੀ ਕੱਲ੍ਹ ਉਹ ਸਾਰੀ ਜੋ ਵੀ 12 ਤਰੀਕ ਤੋਂ ਪਹਿਲਾਂ ਜਿਹੜਾ ਮੈਂ ਵੀ ਤੁਸੀਂ ਗੱਲ ਕਰ ਰਹੇ ਸੀ ਕੱਲ੍ਹ ਕਿ ਆਪਾਂ ਉਹਦੇ 'ਤੇ ਵੀ ਆਪਾਂ ਅੱਜ ਥੋੜ੍ਹਾ ਜਿਹਾ ਵਿਚਾਰ ਕਰ ਲਈਏ ਅਤੇ ਮੈਂ ਹੈਰਾਨ ਆ ਵੀ ਅੱਜ 19 ਦਿਨ ਹੋ ਚੁੱਕੇ ਨੇ ਇਹ ਵਾਈਸ ਚਾਂਸਲਰ ਦੇ ਗੇਟ ਨੇ ਉਹਨਾਂ ਦੇ ਦਫ਼ਤਰ ਦੇ ਅਤੇ ਨੌਜਵਾਨ ਦਿਨ ਰਾਤ ਇਹ ਗੱਦਿਆਂ 'ਤੇ ਦਰੀਆਂ 'ਤੇ ਪੈਂਦੇ ਨੇ ਅਤੇ ਅੱਜ ਤੱਕ ਇੱਕ ਵੀ ਅਥਾਰਟੀ ਨੂੰ ਇਹ ਮੇਲਾ ਦਾ ਜਾਗ ਹੀ ਨਹੀਂ ਆਈ ਵੀ ਅਸੀਂ ਇਹ ਸਟੂਡੈਂਟਾਂ ਤੋਂ ਘੱਟੋ ਘੱਟ ਪੁੱਛ ਹੀ ਲਈਏ ਵੀ ਤੁਸੀਂ ਤੁਹਾਨੂੰ ਦੁੱਖ ਕੀ ਆ ਅਤੇ ਤੁਸੀਂ ਕਿਹੜੇ ਮੁੱਦੇ 'ਤੇ ਆ ਕੇ ਜਿਹੜਾ ਇੱਥੇ ਬੈਠੇ ਹੋ ਇਹ ਦਰੀਆਂ ਨੇ ਬਹੁਤ ਲੀਡਰ ਬਣਾਏ ਨੇ ਮੈਂ ਇਹ ਅਥਾਰਟੀ ਨੂੰ ਕਹਿਣਾ ਚਾਹੁੰਦਾ ਅਤੇ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਅਤੇ ਪਹਿਲਾਂ ਮੈਨੂੰ ਲੱਗਦਾ ਕਿਸੇ ਨਾ ਕਿਸੇ ਜਿਹੜਾ ਪੰਜਾਬ ਦਾ ਆਪਣਾ ਐਜੂਟੇਸ਼ਨ ਸੀ ਨਾ ਉਹਦੇ ਰਾਹੀਂ ਹੀ ਇਹ ਸਾਰਾ ਗੁੱਸਾ ਕੱਢਿਆ ਜਾ ਰਿਹਾ ਜਿਹੜਾ ਸਾਡੇ ਪੰਜਾਬ ਤੋਂ ਗੁੱਸਾ ਜਿਹੜਾ ਇਹ ਅੱਜ ਕੇਂਦਰੀਕਰਨ ਦੀ ਗੱਲ ਕਰੀਏ ਆ ਭਾਅ ਜੀ ਪ੍ਰਗਟ ਭਾਅ ਜੀ 36 ਬੰਦੇ ਨੋਮੀਨੇਟ ਕਰੇ ਹੋਏ ਨੇ ਸੈਨੇਟ ਦੇ ਵਿੱਚ 36 ਦੇ 36 BJP ਦੇ ਨੇ ਇੱਕ ਵੀ ਬੰਦਾ ਬਾਹਰ ਤਾਂ ਨਹੀਂ ਹੈਗਾ ਇੱਕ ਵੀ ਬੰਦਾ ਅਤੇ ਆਹ ਕੱਲ੍ਹ ਹੀ ਦੱਸ ਰਹੇ ਸੀ ਐਗਜ਼ਾਮੀਨੇਸ਼ਨ ਫੀਸ ਦੀ 400 ਰੁਪਈਆ ਤਾਂ ਬਿਨਾਂ ਸਿੰਡੀਕੇਟ ਸੈਨੇਟ ਤੋਂ ਪਰਮਿਸ਼ਨ ਲਏ ਬਿਨਾਂ ਹੁਣ ਫੀਸ ਵਧਾ ਤੀ ਅਤੇ ਨੌਜਵਾਨਾਂ ਨੂੰ ਮੈਂ ਕਹਿਣਾ ਚਾਹੁੰਦਾ ਸਟੂਡੈਂਟ ਨੂੰ ਇਹ ਜਿਹੜੀਆਂ ਫੀਸਾਂ ਨੇ ਨਾ ਜੇ ਪਹਿਲਾਂ ਪਥਰਾਅ ਹੋਇਆ ਸੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਇੱਕ ਜਦੋਂ ਫੀਸਾਂ ਵਧੀਆਂ ਸੀ 2017 ਤੁਸੀਂ ਡਟ ਕੇ ਲੜੇ ਹੋ ਪਰ ਉਹ ਮੁੱਦਾ ਵੀ ਆਪਾਂ ਨੇ ਸਾਰਾ ਸੈਨੇਟ ਦੇ ਰਾਹੀਂ ਹੀ ਜਿਹੜਾ ਮਸਲੇ ਦਾ ਹੱਲ ਕਰਿਆ ਸੀ ਕਿਉਂਕਿ ਸਟੂਡੈਂਟ ਬੋਡੀਜ਼ ਵੀ ਜਾ ਕੇ ਆਪਦੇ ਸੈਨੇਟ ਦੇ ਮੈਂਬਰ ਸਹਿਬਾਨ ਨਾਲ ਇਹ ਗੱਲ ਕਰਦੇ ਨੇ ਫਿਰ ਉਹ ਤੁਹਾਡੀ ਜਿਹੜੀ ਗੱਲ ਆ ਉਹ ਸਾਰੇ ਅਥਾਰਟੀ ਦੇ ਸਾਹਮਣੇ ਰੱਖਦੇ ਨੇ ਸੋ ਇਹ ਜਿਹੜਾ ਆਜ਼ਾਦੀ ਤੋਂ ਬਾਅਦ ਵਾਲਾ ਆਪਣਾ ਇੱਕ ਸਿਸਟਮ ਬਣਿਆ ਹੋਇਆ ਯੂਨੀਵਰਸਿਟੀ ਦਾ ਜਿਹੜਾ ਇਹ ਸਾਡੇ ਮੱਥੇ ਦਾ ਚੰਨ ਆ ਪੰਜਾਬ 'ਚ ਪੰਜਾਬ ਦਾ ਪੰਜਾਬ ਯੂਨੀਵਰਸਿਟੀ ਸੋ ਇਹਨੂੰ ਆਪਾਂ ਇਹਦੀ ਸ਼ਾਨ ਦੇ ਵਿੱਚ ਕੋਈ ਵੀ ਇਹਦੇ ਵੱਲ ਤੱਤੀ ਨਿਗਾਹ ਨਾਲ ਦੇਖੂਗਾ ਤਾਂ ਅਸੀਂ ਇਹ ਤੁਹਾਡੇ ਨਾਲ ਸਾਰੇ ਵਾਅਦਾ ਕਰਦੇ ਹਾਂ ਨੌਜਵਾਨ ਸਾਥੀਓ ਤੁਹਾਡੇ ਤੋਂ ਮੂਹਰੇ ਖੜ੍ਹੇ ਹੋਵਾਂਗੇ ਅਤੇ ਆਪਦੇ ਚੇਕਾ ਬਣਾ ਕੇ ਰੱਖਿਓ ਬਹੁਤ ਤੋੜਨ ਦੀ ਕੋਸ਼ਿਸ਼ ਕਰਨਗੇ ਅੱਗੇ ਤੁਸੀਂ ਲੱਗਣਾ
ते मगर तुहानू असी हर एक तरह की जिहड़ी भी चीज़ की तुहानू मदद की जरूरत आ असी सारे तुहाडे नाल खड़े हां। तुहाडा बहुत बहुत धन्यवाद। वाहिगुरू परमात्मा थोनू सब नू चढ़दी कला बख्शे। थैंक यू।